Vaheguru Ji Ka Khalsa, Vaheguru Ji Ki Fateh. Welcome to the page of Optimistic Force. My name is AMNEET Singh. Today we'll be talking about major categories upon which IELTS writing task 2 task is actually based upon, right? So 6 categories ਨੇ ਜਿਹਦੇ ਉੱਤੇ IELTS ਦਾ writing task 2 ਜਿਹਨੂੰ ਆਪਾਂ ਐਸੇ ਕਹਿੰਦੇ ਆ ਉਹ ਇਹਨਾਂ ਤੇ ਬੇਸਡ ਹੁੰਦਾ ਆ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਇਹਨਾਂ 6 ਟੌਪਿਕਸ ਉੱਤੇ ਵਧੀਆ ਤਰੀਕੇ ਨਾਲ ਪ੍ਰੈਕਟਿਸ ਕਰ ਸਕੋ, ਠੀਕ ਹੈ। ਤਾਂ ਉਹ 6 ਟੌਪਿਕਸ ਕਿਹੜੇ ਨੇ? ਪਹਿਲਾ ਕੈਟੇਗਰੀ ਹੈਗੀ ਜੀ ਐਜੂਕੇਸ਼ਨ, ਦੂਸਰੀ ਹੈਗੀ ਜੀ ਇਨਵਾਇਰਮੈਂਟ, ਤੀਜੀ ਹੈਗੀ ਜੀ ਹੈਲਥ, ਚੌਥੀ ਹੈ ਟੈਕਨੋਲੋਜੀ, ਪੰਜਵੀਂ ਹੈ ਗਵਰਨਮੈਂਟ ਸਪੈਂਡਿੰਗ ਐਂਡ ਛੇਵੀਂ ਹੈ ਸੋਸ਼ੀਓਲੋਜੀ। ਸੋ ਅਗਰ ਆਪਾਂ ਪਹਿਲੀ ਕੈਟੇਗਰੀ ਦੀ ਗੱਲ ਕਰੀਏ ਜਿਹੜੀ ਕਿ ਐਜੂਕੇਸ਼ਨ ਹੈ, ਸੋ ਐਜੂਕੇਸ਼ਨ ਦੇ ਰਿਲੇਟਡ ਕੁਐਸਚਨਸ ਬੜੇ ਵੱਖਰੇ ਤਰ੍ਹਾਂ ਦੇ ਆ ਸਕਦੇ ਨੇ। ਇਟ ਕੁਡ ਬੀ ਐਨੀਥਿੰਗ ਰਿਲੇਟਡ ਟੂ ਦੀ ਸਟਰਕਚਰ ਆਫ ਐਜੂਕੇਸ਼ਨ ਔਰ ਦੀ ਲੈਵਲ ਆਫ ਐਜੂਕੇਸ਼ਨ ਇਨ ਦ ਕਰੰਟ ਸਿਨੈਰੀਓ, ਹੈ ਨਾ, ਵੈਦਰ ਯੂ ਨੀਡ ਟੂ ਇੰਪਰੂਵ ਇਟ ਔਰ ਨਾਟ, whether you require different subjects to be included in your basic education curriculum. For example, money as a subject, personal finance as a subject ਨੂੰ ਕੀ ਐਜੂਕੇਸ਼ਨ ਦੇ ਵਿੱਚ ਪਾਉਣਾ ਚਾਹੀਦਾ, ਪ੍ਰਾਇਮਰੀ ਸਕੂਲਿੰਗ ਦੇ ਵਿੱਚ ਕਿ ਨਹੀਂ ਪਾਉਣਾ ਚਾਹੀਦਾ, ਇਹਦੇ 'ਤੇ ਡਿਬੇਟ ਆ ਸਕਦੀ ਹੈ ਨਾ। ਦੈਨ ਇਟ ਕੁਡ ਬੀ ਡਿਬੇਟ ਅਪੋਨ ਦੀ ਆਨਲਾਈਨ ਔਰ ਦੀ ਆਫਲਾਈਨ system of education for delivering education. Then could be one-to-one or group discussion ਜਾਂ group class ਹੋਣੀ ਚਾਹੀਦੀ ਐਜੂਕੇਸ਼ਨ ਦੇ ਬੇਸ 'ਤੇ, ਠੀਕ ਹੈ। ਤਾਂ ਇੱਦਾਂ ਦੇ ਡਿਫਰੈਂਟ ਟੌਪਿਕਸ ਹੋ ਸਕਦੇ ਨੇ। ਸੋ ਮੇਕ ਸ਼ੋਰ ਤੁਸੀਂ ਇਹਨਾਂ ਟੌਪਿਕਸ ਉੱਤੇ ਜ਼ਰੂਰ ਪੜ੍ਹੋ ਐਂਡ ਆਪਣਿਆਂ ਨੂੰ ਜਾਣੂ ਕਰਾਓ। ਦੂਜਾ ਟੌਪਿਕ ਕੀ ਹੈਗਾ ਜੀ? ਇਨਵਾਇਰਮੈਂਟ ਉੱਤੇ। ਓਬਵੀਅਸਲੀ ਐਨੀਥਿੰਗ ਰਿਲੇਟਡ ਟੂ ਹੈਲਥ, ਏਅਰ ਪੋਲਿਊਸ਼ਨ, ਵਾਟਰ ਪੋਲਿਊਸ਼ਨ, ਰਾਈਟ। ਸੋ ਹੈਲਥ ਦੇ ਉੱਤੇ ਗਾਰਬੇਜ ਇਸ਼ੂਜ਼ ਆ ਜਾਂਦੇ ਨੇ, ਹੈਗੇ ਨੇ ਵੇਸਟ ਡਿਸਪੋਜ਼ਲ ਮੈਥਡਸ ਉੱਤੇ ਆ ਜਾਵੇਗਾ, ਜਾਂ ਤੁਸੀਂ ਕਹਿ ਲਓ ਵੀ ਕੰਪਨੀਜ਼ ਜਿਹੜੀਆਂ ਨੇ, ਵੱਡੀਆਂ ਇੰਡਸਟਰੀਜ਼ ਨੇ, ਦੇ ਐਕਚੁਅਲੀ ਸ਼ੈਲ ਆਊਟ ਐਫਲੂਐਂਟਸ ਇਨਟੂ ਦੀ ਰਿਵਰਸ ਔਰ ਇਨਟੂ ਦੀ ਏਅਰ, ਹੈ ਨਾ। ਤਾਂ ਵਾਟਰ ਪੋਲਿਊਸ਼ਨ, ਏਅਰ ਪੋਲਿਊਸ਼ਨ ਹੋ ਰਹੀ ਹੈ ਤਾਂ ਉਹਦੇ ਉੱਤੇ ਹੋ ਸਕਦਾ ਹੈ ਪ੍ਰੋਬਲਮ ਸੋਲਿਊਸ਼ਨ ਐਸੇਜ਼ ਆ ਜਾਂਦੇ ਨੇ ਇਹਦੇ ਉੱਤੇ, ਐਗਰੀ ਡਿਸਐਗਰੀ ਵੀ ਆ ਜਾਏਗਾ, ਰਾਈਟ। ਐਨੀਥਿੰਗ ਰਿਲੇਟਡ ਟੂ ਇਨਵਾਇਰਮੈਂਟ ਕੁਡ ਬੀ ਗਲੋਬਲ ਵਾਰਮਿੰਗ, ਹੈ ਨਾ, ਇਸ ਸਬਜੈਕਟ ਉੱਤੇ ਆ ਸਕਦਾ ਆ। ਰਿਲੀਜ਼ ਆਫ ਗ੍ਰੀਨ ਹਾਊਸ ਗੈਸਿਸ, ਹੈ ਨਾ, ਜਾਂ ਇਨਕਰੀਜ਼ਿੰਗ ਯੂਜ਼ ਆਫ ਮਾਡਰਨ ਅਪਲਾਇੰਸਿਸ, ਫੋਰ ਐਗਜ਼ਾਮਪਲ ਰੈਫਰੀਜਰੇਟਰਸ, ਠੀਕ ਹੈ, ਜਿਹੜੇ ਕਿ ਰਿਲੀਜ਼ ਕਰਦੇ ਨੇ ਗ੍ਰੀਨ ਹਾਊਸ ਗੈਸਿਸ ਨੂੰ। ਤਾਂ ਇੱਦਾਂ ਦੇ ਮਿਲਦੇ ਜੁਲਦੇ ਕੋਈ ਨਾ ਕੋਈ ਟੌਪਿਕ ਜ਼ਰੂਰ ਆ ਸਕਦਾ ਤੁਹਾਡੇ ਉੱਤੇ। ਓਜ਼ਨ ਲੇਅਰ ਉੱਤੇ ਆ ਸਕਦਾ ਆ, ਠੀਕ ਹੈ। ਅਤੇ ਅਲਟਰਾ ਵਾਇਲਟ ਜਿਹੜੀ ਰੇਜ਼ ਨੇ ਸਨ ਦੀਆਂ, ਜੋ ਕਿ ਸਕਿਨ ਨੂੰ ਡਿਜ਼ੀਜ਼ਸ ਪ੍ਰੋਵਾਈਡ ਕਰਦੀਆਂ ਨੇ, ਫੋਰ ਐਗਜ਼ਾਮਪਲ ਸਕਿਨ ਕੈਂਸਰ ਕਾਜ਼ ਕਰਦੀਆਂ ਨੇ, ਤਾਂ ਇਸ ਟੌਪਿਕ ਉੱਤੇ ਵੀ ਇਸ ਕੈਟੇਗਰੀ ਦੇ ਹੇਠ ਕੁਐਸਚਨਸ ਬਿਲਡ ਹੋ ਸਕਦੇ ਨੇ, ਠੀਕ ਹੈ। ਤਾਂ ਇਹਨਾਂ ਉੱਤੇ ਵੀ ਤੁਸੀਂ ਆਪਣਿਆਂ ਨੂੰ ਰੋਜ਼ ਜਾਣੂ ਕਰਾਓ। ਥਰਡ ਕੈਟੇਗਰੀ ਆ ਜਾਏਗੀ ਜੀ ਹੈਲਥ ਦੀ। ਸੋ ਹੈਲਥ ਐਨੀਥਿੰਗ ਰਿਲੇਟਡ ਟੂ ਤੁਸੀਂ ਚੀਜ਼ਾਂ ਬਾਰੇ ਪੜ੍ਹਨਾ ਕੀ ਹੈ? ਦੇਖੋ, ਫੈਟ, ਪ੍ਰੋਟੀਨ, ਫਾਈਬਰ, ਕਾਰਬੋਹਾਈਡਰੇਟਸ, ਕੋਲੈਸਟਰੋਲ, ਬਲੱਡ ਪ੍ਰੈਸ਼ਰ, ਹਾਰਟ ਰਿਲੇਟਡ ਡਿਜ਼ੀਜ਼ਸ, ਰਾਈਟ, ਡਾਇਬਟੀਜ਼, ਇਹ ਸਾਰੇ ਸਬਜੈਕਟਸ ਇਹਨਾਂ ਉੱਤੇ ਪੜ੍ਹੋ ਕਿਉਂਕਿ ਹੈਲਥ ਰਿਲੇਟਡ ਚੀਜ਼ਾਂ ਨੇ, ਠੀਕ ਹੈ ਨਾ। ਅਤੇ ਗੁੱਡ ਡਾਇਟ, ਬੈਡ ਡਾਇਟ, ਠੀਕ ਹੈ, ਹੋਮ ਕੁਕਡ ਫੂਡ ਅਤੇ ਕਨਵੀਨੀਅੰਸ ਫੂਡ, ਜਿਹੜਾ ਕਿ ਆਪਾਂ ਕਹਿੰਦੇ ਹਾਂ ਬਾਹਰੋਂ ਸਟਰੀਟ ਫੂਡ ਹੈ ਨਾ। ਕਨਵੀਨੀਅੰਸ ਫੂਡ ਦਾ ਮਤਲਬ ਹੁੰਦਾ ਆ ਵੀ ਜਿਹੜਾ ਫੂਡ ਕਿਸ ਡਿਗਰੀ ਦੇ ਪੁਆਇੰਟ ਆਫ ਵਿਊ ਤੋਂ ਤਿਆਰ ਹੈ, ਠੀਕ ਹੈ। ਅਤੇ ਜਿਵੇਂ ਫਾਸਟ ਫੂਡ ਹੈ, ਫਾਸਟ ਫੂਡ ਇਜ਼ ਫੁੱਲੀ ਕਨਵੀਨੀਅੰਟ ਫੂਡ ਬਿਕਾਜ਼ ਯੂ ਗੋ ਐਂਡ ਬਾਏ ਇਟ ਐਂਡ ਯੂ ਕੈਨ ਈਟ ਇਟ ਰਾਈਟ ਅਵੇ, ਇਟਸ ਰੈਡੀ ਟੂ ਈਟ, ਕਰੈਕਟ। ਪਰ ਕੁਛ ਐਸੇ ਫੂਡਸ ਹੁੰਦੇ ਨੇ ਜਿਵੇਂ ਕਿ ਹਾਫ ਕੁਕਡ ਵੈਜੀਟੇਬਲਸ ਹੋਣਗੀਆਂ, ਹਾਫ ਕੁਕਡ ਸੀਰੀਅਲਸ ਹੋਣਗੇ, ਯੂ ਕੈਨ ਬਾਏ ਥਰੂ ਦ ਗਰੋਸਰੀ ਸਟੋਰਸ, ਹੈ ਨਾ, ਰਿਲਾਇੰਸ ਦੇ ਸਟੋਰਸ 'ਚ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ। ਜਾਂ ਜੇਕਰ ਤੁਸੀਂ ਬਾਹਰ ਹੋ ਤਾਂ ਯੂ ਕੈਨ ਬਾਏ ਇਟ ਫਰੋਮ ਵਾਲਮਾਰਟ ਔਰ ਕੋਲਸ ਔਰ ਈਵਨ ਵੂਲਵਰਥਸ, ਹੈ ਨਾ। ਤਾਂ ਤੁਹਾਨੂੰ ਹਾਫ ਕੁਕਡ ਚੀਜ਼ਾਂ ਮਿਲ ਜਾਂਦੀਆਂ ਨੇ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਕੈਂਡ ਵੈਜੀਟੇਬਲਸ, ਕੈਂਡ ਸੀਰੀਅਲਸ ਵੀ ਹੁੰਦੇ ਨੇ, ਤੁਸੀਂ ਉਹਨੂੰ ਵੀ ਯੂਜ਼ ਕਰ ਸਕਦੇ ਹੋ। ਤਾਂ ਜਿਹੜੀ ਚੀਜ਼ ਕਨਵੀਨੀਅੰਸ ਪ੍ਰੋਵਾਈਡ ਕਰ ਰਹੀ ਇਨ ਦ ਫਾਰਮ ਆਫ ਫੂਡ, ਉਹਨੂੰ ਕਨਵੀਨੀਅੰਸ ਫੂਡ ਕਹਿੰਦੇ ਆ, ਠੀਕ ਹੈ। ਤਾਂ ਕੁਐਸਚਨਸ ਇੱਦਾਂ ਦੇ ਆਮ ਤੌਰ 'ਤੇ ਆ ਜਾਂਦੇ ਨੇ ਵੀ ਵਿਦ ਦ ਇਨਕਰੀਜ਼ਿੰਗ hustle and bustle of the city life, right? People are mostly hooked on to convenience food and they have lost the skill and actually the habit of producing home cooked food, right? Is it beneficial for them or not? What are the advantages over the disadvantages, है ना? Debate भी आ सकती, discuss both views, give your opinion. So anything related to health, make sure ਇਹ ਚੀਜ਼ 'ਤੇ ਵੀ ਧਿਆਨ ਦੇਣਾ ਤੁਸੀਂ। ਇਹ ਕੈਟੇਗਰੀ ਬਹੁਤ ਜ਼ਿਆਦਾ ਪ੍ਰੋਮੀਨੈਂਟ ਹੈ, ਇਹਦੇ ਉੱਤੇ ਬਹੁਤ ਸਵਾਲ ਬਣ ਸਕਦੇ ਨੇ। ਅੱਛਾ, ਉਸ ਤੋਂ ਬਾਅਦ ਦੀ ਕੈਟੇਗਰੀ ਆ ਜਾਂਦੀ ਹੈ ਸਾਡੀ ਟੈਕਨੋਲੋਜੀ ਦੇ ਬੇਸ 'ਤੇ। ਸੋ ਰੀਸੈਂਟਲੀ ਸਾਨੂੰ ਪਤਾ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਬੜਾ ਹੌਟ ਟੌਪਿਕ ਹੈ, ਇਹਦੇ ਉੱਤੇ ਬਹੁਤ ਸਾਰੀ ਚੀਜ਼ਾਂ ਆ ਰਹੀਆਂ ਨੇ। ਤੁਸੀਂ ਚੈਟ GPT ਬਾਰੇ ਜ਼ਰੂਰ ਪੜ੍ਹੋ, ਜੋ ਕਿ ਤੁਹਾਨੂੰ ਕੋਈ ਵੀ ਚੀਜ਼ ਉੱਤੇ ਕੰਟੈਂਟ ਜਨਰੇਟ ਕਰਕੇ ਦੇ ਦੇਗਾ ਅਗਰ ਤੁਸੀਂ ਇਹ ਚੀਜ਼ ਬਾਰੇ ਪੜ੍ਹਨਾ ਚਾਹੁੰਦੇ ਹੋ ਤਾਂ, ਠੀਕ ਹੈ। ਦੈਨ ਯੂ ਟਾਕ ਅਬਾਊਟ ਦੀ ਯੂਜ਼ ਆਫ ਇੰਟਰਨੈਟ, ਰਾਈਟ। Children using more of the internet these days, is it good or bad for them, right? What should be the screen time for them,
राइट। हाउ हैज़ टेक्नोलॉजी हेल्प्ड आवर लाइव्स, बहुत ਤੁਸੀਂ कह लो भी बहुत पुराने टॉपिक ने है ना, एज ओल्ड टॉपिक्स ने, अज भी आ रहे हैं, घुमा फिरा के आ रहे हैं, ठीक है। ਤਾਂ ਟੈਕਨੋਲੋਜੀ ਕਿਵੇਂ ਤੁਹਾਡੀ ਲਾਈਫ ਨੂੰ ਈਜ਼ੀ ਕਰਦੀ ਹੈ, ਕੰਫਰਟੇਬਲ ਕਰਦੀ ਹੈ, ਹਾਊ ਡਜ਼ ਇਟ ਮੇਕ ਯੋਰ ਲਾਈਫ ਮੀਨਿੰਗਫੁਲ, ਰਾਈਟ। what are the advantages or disadvantages? Many people say that technology actually brings ease to your lives, and other people would say that it is actually a detrimental thing in your life, right? It detriments your health, है ना। ਤਾਂ ਇੱਦਾਂ ਦੇ ਜਿਹੜੇ ਟੌਪਿਕਸ ਨੇ ਰਿਲੇਟਡ ਟੂ ਟੈਕਨੋਲੋਜੀ ਬਹੁਤ ਕੁਛ ਆ ਸਕਦੇ ਨੇ। ਤਾਂ ਅਗੇਨ ਵੈਰੀ ਇੰਪੋਰਟੈਂਟ ਕੈਟੇਗਰੀ। ਹੁਣ ਲਾਸਟ ਦੋ ਕੈਟੇਗਰੀਜ਼ ਰਹਿ ਜਾਂਦੀਆਂ ਨੇ। ਇੱਕ ਉਹਦੇ 'ਚ ਹੈਗੀ ਹੈ ਜੀ 5th ਨੰਬਰ 'ਤੇ ਗਵਰਨਮੈਂਟ ਸਪੈਂਡਿੰਗ। ਹੁਣ ਤੁਸੀਂ ਆਪ ਸੋਚੋ ਗਵਰਨਮੈਂਟ ਸਪੈਂਡਿੰਗ ਕਿੱਥੇ ਕਿੱਥੇ ਹੋ ਸਕਦੀ। ਗਵਰਨਮੈਂਟ ਸਪੈਂਡਿੰਗ ਹੋ ਸਕਦੀ ਐਜੂਕੇਸ਼ਨ ਉੱਤੇ, ਹੈ ਨਾ, ਇਨਕਰੀਜ਼ਿੰਗ ਦੀ ਸਟੈਂਡਰਡ ਆਫ ਐਜੂਕੇਸ਼ਨ ਇਨ ਟੂ ਪ੍ਰਾਇਮਰੀ ਸਕੂਲਿੰਗ, ਸੈਕੰਡਰੀ ਸਕੂਲਿੰਗ, ਈਵਨ ਦਾ ਟਰਸ਼ਰੀ ਐਜੂਕੇਸ਼ਨ, ਹੈ ਨਾ। ਤੁਸੀਂ ਕਰਦੇ ਹੋ ਗ੍ਰੈਜੂਏਟ ਹੁੰਦੇ ਹੋ, ਤੁਸੀਂ ਮਾਸਟਰਸ ਕਰਦੇ ਹੋ, ਦੈਨ ਯੂ ਗੋ ਟੂ PhD, ਹੈ ਨਾ। ਦੈਨ ਓਬਵੀਅਸਲੀ ਇਨਕਰੀਜ਼ਿੰਗ ਦੀ ਬਾਰ ਆਫ ਐਜੂਕੇਸ਼ਨ। ਜਾਂ ਹੋਰ ਕਿੱਥੇ ਸਪੈਂਡਿੰਗ ਹੋ ਸਕਦੀ, ਰੇਜ਼ਿੰਗ ਦੀ ਸੈਲਰੀਜ਼ ਆਫ ਟੀਚਰਸ, ਇਹਦੇ ਉੱਤੇ ਵੀ ਐਸੇਜ਼ ਬਿਲਡ ਹੁੰਦੇ ਨੇ ਵੀ people are leaving the education sector. Why? Because they are not paid well. So education sector is underpaid, right? This is why people are moving out of the education sector into other sectors where they are paid well, right? ਤਾਂ ਉਹਦੇ ਉੱਤੇ ਕੁਐਸਚਨਸ ਆ ਸਕਦੇ ਨੇ। ਹੋਰ ਕਿੱਥੇ ਸਪੈਂਡਿੰਗ ਹੁੰਦੀ ਗਵਰਨਮੈਂਟ ਸਪੈਂਡਿੰਗ, ਇਨਫਰਾਸਟਰਕਚਰ 'ਤੇ ਹੁੰਦੀ ਹੈ। ਫੋਰ ਲਓ ਤੁਸੀਂ ਕਹੋ ਜੀ ਨਿਊ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਸਕੂਲਸ ਨੂੰ ਰੀਬਿਲਡ ਕੀਤਾ ਹੈ ਨਾ। ਹਾਈਜੀਨ ਨੂੰ ਲੈ ਕੇ, ਸਕੂਲ ਦੀ ਇਨਫਰਾਸਟਰਕਚਰ ਨੂੰ ਲੈ ਕੇ, ਪ੍ਰੋਪਰ ਆਪਾਂ ਕਹੀਏ ਫੈਸਿਲਿਟੀਜ਼ ਹੈਗੀਆਂ ਨੇ, ਪੱਖੇ ਲੱਗੇ ਨੇ, ਸਾਫ ਸੁਥਰਾ ਸਭ ਕੁਛ ਹੈਗਾ ਉੱਥੇ, ਪੜ੍ਹਨ ਲਿਖਣ ਵਾਸਤੇ ਵਧੀਆ ਆਬੋ ਹਵਾ ਹੈਗੀ ਹੈ, ਸਕੂਲ ਵਧੀਆ ਰੀਬਿਲਡ ਹੋਇਆ, ਬੱਚਿਆਂ ਦੇ ਖੇਡਣ ਵਾਸਤੇ ਜਗ੍ਹਾ ਹੈਗੀ ਹੈ, ਰਾਈਟ। ਸੋ ਇਹ ਬੇਸਿਕ ਜਿਹੜੀ ਫੈਸਿਲਿਟੀਜ਼ ਹੈਗੀਆਂ ਨੇ ਉਹ ਸਕੂਲਸ ਦੇ ਉੱਤੇ ਇਨਫਰਾਸਟਰਕਚਰ 'ਤੇ ਬਿਲਡ ਹੋ ਰਹੀ ਹੈ। ਹੋਰ ਕਿੱਥੇ ਆਪਾਂ ਗਵਰਨਮੈਂਟ ਸਪੈਂਡਿੰਗ ਕਰਦੇ ਹਾਂ, ਆਪਾਂ ਗਵਰਨਮੈਂਟ ਸਪੈਂਡਿੰਗ ਕਰਦੇ ਹਾਂ R&D ਉੱਤੇ, ਰਿਸਰਚ ਐਂਡ ਡਿਵੈਲਪਮੈਂਟ। ਹੁਣ ਤੁਸੀਂ ਦੇਖਦੇ ਹੋ ਨਾਸਾ ਕੋਈ ਨਾ ਕੋਈ ਜਿਹੜੀ ਹੈ ਸੈਟੇਲਾਈਟ ਰਿਲੀਜ਼ ਕਰਦੀ ਹੈ, ਠੀਕ ਹੈ। ਤਾਂ ਓਬਵੀਅਸਲੀ ਗਵਰਨਮੈਂਟ ਕੈਨ ਸਪੈਂਡ on research and development, on sending out different shuttles, satellites to figure out and explore the outer life or the existence of life on other planets, for example Mars, है ना। ਹੋਰ ਗਵਰਨਮੈਂਟ ਸਪੈਂਡਿੰਗ ਕਿੱਥੇ ਹੋ ਸਕਦੀ ਹੈ, it could be on roads, infrastructures, building highways, ਤਾਂ ਇੱਦਾਂ ਦੇ ਬਹੁਤ ਸਾਰੇ ਸਬਜੈਕਟਸ ਨੇ ਜਿਹਦੇ ਉੱਤੇ ਗਵਰਨਮੈਂਟ ਸਪੈਂਡਿੰਗ ਹੋ ਸਕਦੀ ਹੈ, ਐਂਡ ਇਹਦੇ ਉੱਤੇ ਟੌਪਿਕਸ ਬਹੁਤ ਸਾਰੇ ਬਣਦੇ ਨੇ, ਠੀਕ ਹੈ। ਐਂਡ ਦ 6th ਐਂਡ ਦ ਮੋਸਟ ਇੰਪੋਰਟੈਂਟ ਕੈਟੇਗਰੀ ਉਹ ਹੈ ਜੀ ਸੋਸ਼ੀਓਲੋਜੀ। ਸੋਸ਼ੀਓਲੋਜੀ ਕੀ ਹੈ, ਐਨੀਥਿੰਗ ਰਿਲੇਟਡ ਟੂ ਪੈਰੈਂਟਸ, ਚਿਲਡਰਨ, ਲਾਈਫ ਇਨ ਜਨਰਲ, ਇਹ ਸਭ ਕੁਝ ਸੋਸ਼ੀਓਲੋਜੀ ਹੈ, right? कोई भी टॉपिक आ जाएगा, the relationship between parents and students, then most people nowadays are working from home, right? As opposed to before times when they used to go out and work in offices. So what are the advantages and disadvantages to both the different perspectives of life, ठीक है। ਤਾਂ ਇੱਦਾਂ ਦੇ ਬਹੁਤ ਸਾਰੇ ਸਵਾਲ ਬਣ ਸਕਦੇ ਨੇ। ਹੁਣ ਇਹ 6 ਡਿਫਰੈਂਟ ਕੈਟੇਗਰੀਜ਼ ਜੋ ਨੇ, ਇਹ ਤੁਸੀਂ ਕਿੱਦਾਂ ਪ੍ਰੈਕਟਿਸ ਕਰ ਸਕਦੇ ਹੋ ਇਹਨਾਂ ਨੂੰ। ਤੁਸੀਂ ਇਹ 6 ਕੈਟੇਗਰੀਜ਼ ਉੱਤੇ ਪਹਿਲਾਂ ਤਾਂ ਸਬਜੈਕਟ ਵਾਈਜ਼ ਜਿਹੜੇ ਨੇ, ਟੌਪਿਕ ਵਾਈਜ਼ ਰੀਡ ਆਊਟ ਕਰੋ, ਨਿਊਜ਼ ਦੇ ਵਿੱਚੋਂ ਆਰਟੀਕਲਸ, ਮੈਗਜ਼ੀਨਸ ਪੜ੍ਹੋ, ਠੀਕ ਹੈ। ਅਤੇ ਉਹਦੇ 'ਚੋਂ ਇੱਕ ਵੋਕੈਬਲਰੀ ਸੈੱਟ ਤਿਆਰ ਕਰ ਲਓ ਹਰ ਇੱਕ ਟੌਪਿਕ ਵਾਸਤੇ। ਤੁਹਾਨੂੰ ਪਤਾ ਹੋਵੇ ਵੀ ਮੈਂ ਆ ਜਿਹੜੇ ਵਰਡਸ ਨੇ ਜਾਂ ਆ ਸੈਂਟੈਂਸਿਸ ਨੇ ਇਹਨਾਂ ਕੈਟੇਗਰੀਜ਼ ਦੇ ਵਿੱਚ ਯੂਜ਼ ਹੁੰਦੇ ਨੇ, ਠੀਕ ਹੈ। ਤਾਂ ਤੁਸੀਂ ਉਹਨਾਂ ਨੂੰ ਪਹਿਲਾਂ ਲਿਖੋ ਵੀ ਕੀ ਹੁੰਦਾ ਹੈ। ਦੈਨ try and use the same sentences and the same words in your writing। ਪਰ ਕੀ ਹੁੰਦਾ ਨਾ ਵੀ ਤੁਸੀਂ ਸਿਰਫ ਰਾਈਟਿੰਗ 'ਚ ਲਿਖ ਕੇ ਯਾਦ ਨਹੀਂ ਕਰ ਪਾਓਗੇ, ਰੱਟਾ ਲਗਾਓਗੇ, ਭੁੱਲ ਜਾਣਗੇ। ਸੋ what is the more easy and I would say something which is substantial, ਹੈ ਨਾ। ਵਧੀਆ ਤਰੀਕਾ ਕੀ ਹੈ, ਅਸਲ 'ਚ ਤਰੀਕਾ, ਪ੍ਰੈਕਟੀਕਲ ਤਰੀਕਾ ਕੀ ਹੈ, ਤਾਂ ਉਹ ਵਰਡਸ ਨੂੰ ਯੂਜ਼ ਕਰਨਾ ਸ਼ੁਰੂ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਯੂ ਕੈਨ ਯੂਜ਼ ਇਟ ਵਿਦ ਯੋਰ ਪਾਸਟ, ਵਿਦ ਯੋਰ ਪ੍ਰੈਜ਼ੈਂਟ, ਵਿਦ ਯੋਰ ਫਿਊਚਰ ਲਾਈਫ ਸਟਾਈਲ। ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਯੂ ਸਟਾਰਟ ਟੂ ਯੂਜ਼ ਦੋਜ਼ ਵਰਡਸ, ਹੈ ਨਾ, ਡੈਲੀਬਰੇਟਲੀ ਯੂਜ਼ ਕਰੋ, ਠੀਕ ਹੈ। ਉਹਨੂੰ ਲਿਖਣ ਦੀ ਕੋਸ਼ਿਸ਼ ਕਰੋ, ਰੋਜ਼ ਆਦਤ ਬਣਾਓ ਵੀ ਮੈਂ ਕੁਛ ਨਾ ਕੁਛ ਲਿਖਣਾ ਕਿਸੇ ਇੱਕ ਟੌਪਿਕ 'ਤੇ। ਜਿਹੜੀ ਰਾਈਟਿੰਗ, ਜਿਹੜੀ ਆਰਟ ਹੈ ਨਾ, ਇਹ ਨਹੀਂ ਵੀ ਤੁਸੀਂ ਸਿਰਫ ਰਾਈਟਿੰਗ ਟਾਸਕ 2 ਲਿਖੋਗੇ ਤਾਂ ਤੁਹਾਨੂੰ ਆ ਜਾਊਗੀ, ਨਹੀਂ। ਤੁਹਾਨੂੰ ਰੋਜ਼ ਕੁਛ ਨਾ ਕੁਛ ਲਿਖਣਾ ਪਏਗਾ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੁਛ ਨਾ ਕੁਛ ਸੋਸ਼ਲ ਮੀਡੀਆ 'ਤੇ ਲਿਖੋ, ਰਾਈਟ। ਡਜ਼ਨਟ ਮੈਟਰ ਕੋਈ ਪੜ੍ਹ ਰਿਹਾ ਨਹੀਂ ਪੜ੍ਹ ਰਿਹਾ, ਤੁਸੀਂ ਆਪਣੇ ਵਾਸਤੇ ਲਿਖ ਰਹੇ ਹੋ, ਤੁਸੀਂ ਲਿਖੀ ਚੱਲੋ। ਤੁਸੀਂ ਜਿਵੇਂ ਜਿਵੇਂ ਵਧੀਆ ਲਿਖੀ ਚੱਲੋਗੇ ਉਵੇਂ ਲੋਕ ਤੁਹਾਡੀ ਜਿਹੜੀ ਲਿਖਤ ਨੂੰ ਪੜ੍ਹਨਾ ਸ਼ੁਰੂ ਕਰ ਦੇਣਗੇ। ਤਾਂ ਇੱਦਾਂ ਹੀ ਤੁਸੀਂ ਰਾਈਟਿੰਗ ਟਾਸਕ 2 ਦੇ ਵਿੱਚ ਵੀ ਲਿਖੋ, ਡਿਫਰੈਂਟ ਟੌਪਿਕਸ ਉੱਤੇ ਲਿਖ ਕੇ ਪ੍ਰੈਕਟਿਸ ਕਰੋ, ਵੱਖਰੀ ਵੋਕੈਬਲਰੀ ਸੈੱਟ, ਅਤੇ ਵੱਖਰੀ ਜੋ ਕੁਐਸਚਨ ਟਾਈਪਸ ਹੁੰਦੀਆਂ ਨੇ। ਹੁਣ ਕੁਐਸਚਨ ਟਾਈਪਸ ਵੀ ਵੱਖਰੀ ਹੁੰਦੀਆਂ ਨੇ, ਖੈਰ ਉਹਨੂੰ ਆਪਾਂ ਵੱਖਰੀ ਇੱਕ ਵੀਡੀਓ ਦੇ ਵਿੱਚ ਡਿਸਕਸ ਕਰ ਸਕਦੇ ਹਾਂ। ਪਰ ਤੁਸੀਂ ਇਸ ਵੀਡੀਓ ਦਾ ਮਕਸਦ ਸਮਝੋ, ਜਿਹੜੇ 6 ਮੋਸਟ ਕਾਮਨ ਟੌਪਿਕਸ ਨੇ, ਮੋਸਟ ਕਾਮਨ ਕੈਟੇਗਰੀਜ਼ ਨੇ ਬੇਸਡ ਔਨ ਵਿਚ ਯੋਰ ਰਾਈਟਿੰਗ ਟਾਸਕ 2 ਇਜ਼ ਸੈਟ, ਰਾਈਟ। ਉਹਨਾਂ 'ਤੇ ਤੁਹਾਨੂੰ ਫੋਕਸ ਕਰਨਾ ਬਹੁਤ ਜ਼ਰੂਰੀ ਹੈ, ਐਂਡ ਅਕੋਰਡਿੰਗਲੀ ਤੁਸੀਂ ਉਹਨੂੰ ਇੰਪਰੂਵ ਕਰ ਸਕਦੇ ਹੋ। ਸਮਾਰਟਲੀ ਐਕਟ ਕਰੋ
ਐਂ ਹੀ ਅੰਨੇਵਾਹ ਨਹੀਂ ਮਿਹਨਤ ਕਰੀ ਜਾਣੀ, ਸਮਝ ਕੇ ਪ੍ਰੈਕਟਿਸ ਕਰੋ ਤਾਂ ਕਿ ਤੁਸੀਂ ਛੇਤੀ ਆਪਣਾ ਸਕੋਰ ਲੈ ਸਕੋ, ਰਾਈਟ? So if you found this video helpful, do press the like button, right? Share it with somebody who you think can also, get helped. And if you're new to this channel, do subscribe the channel, right? And thank you for watching. See you until the next video. Bye.